सो कैनेडा स्टडी वीज़ा नू लैके स्टूडेंट्स आ खुश नज़र आई रहे ने कि हर प्रोफाइल जड़ी कि एलिजिबल हो रही है उस उपर वीज़ा ला के आ रहे ने, बहुत ही पॉजिटिव रिजल्ट जरूर नज़र आ रहे ने। पर जिवें कि असीं हर बार गल कर रहे हैं कि जिन्ने पॉजिटिव रिजल्ट आ रहे ने, जिन्ना कैनेडा लीनियट नज़र आ रहा है, उन्ना ही जो फाइल्स का ढेर भी बहुत ज़्यादा हर इनटेक दे नाल जरूर देखण नू मिल रहा है। सो इस सब दे विचकार जिहड़ियां चंगीआं प्रोफाइल्स ने, किते ना किते उन्हां दी वी जद्दोजहद वध जांदी है जदों इन्नी सारी फाइल्स ਹੁੰਦੀਆਂ ਨੇ, ਜਿਹੜੇ ਉਹਨਾਂ ਦੇ ਉੱਪਰ ਰਿਜ਼ਲਟ ਜੋ ਹੈ ਸੀਰੀਅਲ ਵਾਈਜ਼ ਹੀ ਆਉਣਾ ਹੁੰਦਾ, ਇਹਨੇ ਵਿੱਚ ਜੋ ਹੈ ਇਨਟੇਕ ਵੀ ਫੁੱਲ ਹੁੰਦੇ ਨਜ਼ਰ ਆਉਂਦੇ ਨੇ। ਸੋ ਕਿਵੇਂ ਸਹੀ ਢੰਗ ਦੇ ਨਾਲ ਅੱਗੇ ਜ਼ਰੂਰ ਵਧਣਾ ਚਾਹੀਦਾ ਹੈ ਤਾਂ ਕਿ ਸਟੈਪ ਬਾਏ ਸਟੈਪ ਤੁਸੀਂ ਪੂਰੀ ਤਿਆਰੀ ਦੇ ਨਾਲ ਅੱਗੇ ਵਧੋ ਅਤੇ ਟਾਈਮਲੀ ਤੁਹਾਨੂੰ ਤੁਹਾਡਾ ਮਨਚਾਹਾ ਕੋਰਸ ਵੀ ਜ਼ਰੂਰ ਮਿਲੇ ਅਤੇ ਜਿਹੜੇ ਇਨਟੇਕ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਉਸੇ ਇਨਟੇਕ ਵਿੱਚ ਤੁਹਾਨੂੰ ਸੀਟ ਜ਼ਰੂਰ ਮਿਲ ਸਕੇ। ਫਿਲਹਾਲ ਕਿਹੜੇ ਇਨਟੇਕ ਲਈ ਤੁਸੀਂ ਆਪਣੀ ਤਿਆਰੀ ਪੂਰੀ ਰੱਖੋ ਇਸ ਉੱਪਰ ਵੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਔਰ ਕਿਹੜੇ ਚੰਗੇ ਕੋਰਸਿਸ ਦੇ ਨਾਲ ਅੱਗੇ ਵਧੋ, ਕੈਨੇਡਾ ਹੈ ਤਾਂ ਇਸਦਾ ਮਤਲਬ ਇਹ ਨਹੀਂ ਹੈ ਕਿ ਵੀਜ਼ਾ ਲੱਗਿਆ ਹੀ ਪਿਆ ਸਾਡਾ। ਸੋ ਕੈਨੇਡਾ ਹੈ, ਵੀਜ਼ਾ ਦੇ ਰਿਹਾ, ਪੋਜ਼ਿਟਿਵ ਰਿਜ਼ਲਟ ਆ ਰਹੇ ਨੇ, ਪਰ ਤੁਹਾਡੀ ਆਪਣੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਚੰਗੇ ਆਪਸ਼ਨਸ, ਚੰਗੇ ਕੋਰਸਿਸ ਦੇ ਨਾਲ ਅੱਗੇ ਵਧੀਏ ਤਾਂ ਕਿ ਸਾਡਾ ਫਿਊਚਰ ਵੀ ਬਹੁਤ ਬ੍ਰਾਈਟ ਹੋਵੇ ਉਹਨਾਂ ਕੋਰਸਿਸ ਦੇ ਨਾਲ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਔਰ ਕੈਨੇਡਾ ਸਟੱਡੀ ਵੀਜ਼ਾ ਨੂੰ ਲੈ ਕੇ, ਕੋਰਸਿਸ ਨੂੰ ਲੈ ਕੇ, ਆਪਸ਼ਨਸ ਨੂੰ ਲੈ ਕੇ, ਇਨਟੇਕਸ ਨੂੰ ਲੈ ਕੇ, ਰਿਜ਼ਲਟਸ ਨੂੰ ਲੈ ਕੇ ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਮੈਮ, ਤੁਹਾਡਾ 26-27 ਸਾਲਾਂ ਦਾ ਐਕਸਪੀਰੀਅੰਸ, ਜੋ ਪਿਕਚਰ ਅੱਜ ਦੀ ਆਪਾਂ ਕੈਨੇਡਾ ਦੀ ਦੇਖ ਰਹੇ ਹਾਂ, ਬਹੁਤ ਸਮਾਂ ਪਹਿਲਾਂ ਦੀ ਗੱਲ ਕਰੀਏ, ਥੋੜ੍ਹਾ ਸਟ੍ਰਿਕਟ ਨਜ਼ਰ ਆ ਰਿਹਾ ਸੀ ਕੈਨੇਡਾ ਜਦੋਂ ਰਿਫਿਊਜ਼ਲਸ ਵੀ ਆ ਰਹੀਆਂ ਸੀ, ਪਰ ਹੁਣ ਖੁੱਲ੍ਹਾ ਡੁੱਲਾ ਕੈਨੇਡਾ ਨੇ ਆਪਣੇ ਬਿਹੇਵੀਅਰ ਤੋਂ ਦਿਖਾ ਦਿੱਤਾ ਹੈ, ਲੀਨੀਅੰਟ ਹੈ, ਚੰਗੇ ਰਿਜ਼ਲਟ ਆ ਰਹੇ ਨੇ। ਪਰ ਇਸ ਸਭ ਦੇ ਵਿਚਕਾਰ ਵੀ ਆਪਾਂ ਹਮੇਸ਼ਾ ਜਿਵੇਂ ਗੱਲ ਕਰਦੇ ਹਾਂ, ਸੀਟਸ ਤਾਂ ਲਿਮਿਟਿਡ ਨੇ, ਉਨੀਆਂ ਹੀ ਸੀਟਸ ਨੇ, ਪਰ ਫਾਈਲਸ ਬਹੁਤ ਜ਼ਿਆਦਾ ਲੱਗ ਰਹੀਆਂ ਨੇ। ਸੋ ਜਿਹੜਾ ਜੈਨੂਅਨ ਸਟੂਡੈਂਟ ਹੈ, ਸਹੀ ਢੰਗ ਦੇ ਨਾਲ ਚੰਗੇ ਆਪਸ਼ਨਸ ਦੇ ਨਾਲ ਅੱਗੇ ਵਧਣਾ ਚਾਹੁੰਦਾ, ਆਪਣਾ ਫਿਊਚਰ ਨੂੰ ਬ੍ਰਾਈਟ ਕਰਨਾ ਚਾਹੁੰਦਾ ਕੈਨੇਡਾ ਵਿੱਚ, ਕਿਵੇਂ ਸਟੈਪ ਬਾਏ ਸਟੈਪ ਕਿਹੜੀ ਗੱਲਾਂ ਦਾ ਧਿਆਨ ਅੱਜ ਵੀ ਜ਼ਰੂਰ ਰੱਖੇ ਤਾਂ ਕਿ ਟਾਈਮਲੀ ਪ੍ਰੋਸੈਸ ਕੰਪਲੀਟ ਕਰੇ ਅਤੇ ਆਪਣਾ ਵੀਜ਼ਾ ਹਾਸਿਲ ਕਰੇ? ਹਰਜੋਤ, ਦੇਖੋ, ਕੋਈ ਵੀ ਕੰਟਰੀ ਇੱਦਾਂ ਵੀਜ਼ਾ ਨਹੀਂ ਦਿੰਦਾ, ਉਹਨਾਂ ਨੂੰ ਉਨੇ ਬੰਦਿਆਂ ਦੀ ਲੋੜ ਹੁੰਦੀ ਹੈ, ਉਹਦੇ ਬਾਅਦ ਹੀ ਉਹ ਵੀਜ਼ਾ ਦਿੰਦੇ ਆ। ਸਟੂਡੈਂਟ ਵੀਜ਼ਾ ਦੇ ਨਾਲ ਉਹਨਾਂ ਦੀ ਇਕੋਨਮੀ, ਬਹੁਤ ਬੜੀ ਇਕੋਨਮੀ ਜਿਹੜੀ ਹੈ, ਉਹਨਾਂ ਨੂੰ ਇੱਕ ਬਹੁਤ ਬੜਾ ਬੂਸਟਅਪ ਮਿਲਦਾ ਹੈ ਜੀ, ਜਿਹੜਾ ਆਪਣਾ ਇੰਨਾ ਪੈਸਾ ਜਾਂਦਾ ਹੈ। ਕੋਈ ਵੀ ਕਾਲਜ ਦੀ ਫੀਸ ਕੋਈ $14,000-15,000 ਤੋਂ ਘੱਟ ਨਹੀਂ ਹੁੰਦੀ ਹੈ, ਛੋਟੇ ਤੋਂ ਛੋਟੇ ਕਾਲਜ ਦੀ ਵੀ। ਔਰ ਜੇ ਆਪਾਂ ਯੂਨੀਵਰਸਿਟੀਆਂ ਦੀ ਗੱਲ ਕਰੀਏ ਤਾਂ $25,000-30,000 ਇੱਕ ਆਮ ਗੱਲ ਹੈ। ਅਤੇ ਇੰਨਾ ਪੈਸਾ ਜਿਹੜਾ ਹੈ ਸਟੂਡੈਂਟ ਵੀਜ਼ਾ ਦੇ ਥਰੂ ਉਹਨਾਂ ਕੰਟਰੀਆਂ 'ਚ ਪਹੁੰਚਦਾ। ਔਰ ਨੈਕਸਟ ਜਿਹੜੇ ਹੈ ਪੋਲੀਟੀਕਲ ਰੀਜ਼ਨਸ ਹੁੰਦੇ, ਇਲੈਕਸ਼ਨ ਆ ਰਹੇ ਹੈ, ਹਰ ਕਮਿਊਨਿਟੀ ਨੂੰ ਖੁਸ਼ ਕਰਨਾ ਹੁੰਦਾ, ਤਾਂ ਇੱਦਾਂ ਨਹੀਂ ਵੀਜ਼ੇ ਦੇ ਰਹੇ ਜਿਹੜੇ ਸਟੂਡੈਂਟ ਹੈ। ਅੱਜ ਮੈਂ ਤੁਹਾਨੂੰ ਨੈਗੇਟਿਵ ਬੋਲਾਂ, ਕੈਨੇਡਾ ਵਿੱਚ ਕੁਛ ਨਹੀਂ ਹੈ, ਲਾਈਕਸ ਬਹੁਤ ਵੱਧ ਜਾਣਗੇ, ਪੋਜ਼ੀਟਿਵ ਦੇ ਵਿੱਚ ਹੀ ਤਾਂ ਮੇਨ ਜਿਹੜਾ ਹੁੰਦਾ। ਬਟ ਜਿਹੜੀ ਚੀਜ਼ ਸੱਚੀ ਹੈ ਉਹ ਇਹ ਹੈ ਕਿ ਤੁਸੀਂ ਛੋਟੇ ਛੋਟੇ ਕੋਰਸ ਕਰਕੇ ਜਾਓ, ਕਦੇ ਅਨਇੰਪਲਾਈਡ ਨਹੀਂ ਰਹੋਗੇ, ਐਂਡ ਯੂ ਵਿਲ ਗੈਟ ਗੁੱਡ ਜੋਬਸ, ਗੁੱਡ ਕੋਰਸਿਸ। ਹੁਣ ਤੁਸੀਂ ਕੈਨੇਡਾ ਦੇ ਵਿੱਚ ਵੀ ਜਿਹੜਾ ਲਿੰਕ ਜ਼ਰੂਰ ਬਣਾਉਣਾ, ਕਿਹੜਾ ਕੋਰਸ ਕਰਨਾ, ਇੱਥੇ ਕੀ ਕੀਤਾ। ਇਫ ਯੂ ਹੈਵ ਡਨ ਫਰੋਮ ਦਾ ਯੂ ਨੋ ਆਰਟਸ ਬੈਕਗਰਾਊਂਡ, ਜੇ ਤੁਸੀਂ ਆਰਟਸ ਤੋਂ ਪੜ੍ਹੇ ਹੋਏ ਹੋ ਤਾਂ ਤੁਸੀਂ ਜਿਹੜਾ ਹੋਸਪਿਟੈਲਿਟੀ, ਟੂਰਿਜ਼ਮ ਮੈਨੇਜਮੈਂਟ ਇਹੋ ਜਿਹੇ ਕੋਰਸਿਸ ਲਓ। ਜਾਂ ਦੇਅਰ ਆਰ ਸਰਟਨ ਕੋਰਸਿਸ ਜਿੱਦਾਂ ਕਮਿਊਨਿਟੀ ਵੈਲਫੇਅਰ, ਸੋਸ਼ਲ ਕੇਅਰ ਦੇ ਰਿਲੇਟਿਡ, ਉਹ ਆਰਟਸ ਵਾਲੇ ਬੱਚਿਆਂ ਨੂੰ ਮਿਲ ਜਾਂਦੇ ਹੈ, ਅਰਲੀ ਚਾਈਲਡਹੁੱਡ, ਉਹ ਜਿਹੜੇ ਕੋਰਸਿਸ ਜਿਨ੍ਹਾਂ ਦੇ ਵਿੱਚ 100% ਸੈਟਲਮੈਂਟ ਔਰ ਜਾਣਦੇ ਸਾਰ ਜੋਬਸ ਮਿਲ ਰਹੀਆਂ। ਟਰੱਸਟ ਮੀ, ਉਹ ਅਸੀਂ ਗਾਈਡ ਕਰਾਂਗੇ ਤੁਹਾਨੂੰ ਕਿ ਜਾਣ ਤੋਂ ਪਹਿਲੇ ਇੱਥੇ ਕਿਹੜਾ ਮਹੀਨੇ, 2 ਮਹੀਨੇ ਦਾ ਜਦ ਤੱਕ ਫਾਈਲ ਲੱਗੀ ਹੈ ਕੋਰਸ ਕਰਨਾ, ਯੂ ਵਿਲ ਗੈਟ 100% ਜੋਬ, 100% ਸੈਟਲਮੈਂਟ। ਕੋਈ ਵੀ ਸਟੂਡੈਂਟ ਹੈ, ਇਫ ਦੇ ਆਰ ਗੋਇੰਗ ਦੇਅਰ, ਕੋਈ ਵੀ ਆਪਣੀ ਕੰਟਰੀ ਛੋੜ ਕੇ ਜਾਂਦਾ ਤਾਂ ਉਹਨੂੰ ਹੁੰਦਾ ਕਿ ਮੈਨੂੰ 100% ਜੋਬ ਚਾਹੀਦੀ ਚਾਹੀਦੀ ਹੈ। ਬਿਨਾਂ ਜੋਬ ਦੇ ਬੱਚਿਆਂ ਦਾ ਜਿਹੜਾ ਇੰਨਾ ਪੈਸਾ ਕੱਢਣਾ ਬਹੁਤ ਮੁਸ਼ਕਿਲ ਹੈ। ਯੂ ਹੈਵ ਟੂ ਸਿਲੈਕਟ ਰਾਈਟ ਕੋਰਸ। ਸੈਕਿੰਡ, ਜੇ ਆਪਾਂ ਗੱਲ ਕਰੀਏ ਨੋਨ ਮੈਡੀਕਲ ਬੈਕਗਰਾਊਂਡ ਦੀ, ਬੋ ਵੈਲੀ ਕੋਲਜ ਅਲਬਰਟਾ ਦੇ ਵਿੱਚ, ਉਹਨਾਂ ਦੇ ਵਿੱਚ ਗੇਮ ਡਿਵੈਲਪਮੈਂਟ ਕੋਰਸ, ਸਾਈਬਰ ਸਿਕਿਉਰਿਟੀ ਕੋਰਸ। ਸਾਈਬਰ ਸਿਕਿਉਰਿਟੀ ਉਹਨਾਂ ਦਾ $23,000 ਦੀ ਫੀਸ ਹੈ, ਜਿਹੜਾ ਕਿ 1 ਸਾਲ ਪਹਿਲੇ ਹੀ ਬੰਦ ਹੋ ਜਾਂਦਾ ਹੈ। ਗੱਲ ਕਰੀਏ ਆਪਾਂ ਉੱਧਰ ਹੀ ਸਾਈਡ ਨਾਰਥਵੈਸਟ ਕੋਲਜ ਦੀ, ਸੈਪਟੰਬਰ ਦੀ ਕੁਛ ਸੀਟਾਂ, ਸਾਰੀ ਸੀਟਾਂ ਖਤਮ ਹੈ। ਕਿੱਦਾਂ ਕਹਿ ਦਈਏ ਕਿ ਹੈ ਨਾ, ਕੈਨੇਡਾ ਦੀ ਡਿਮਾਂਡ ਘੱਟ ਹੈ, ਕੋਲਜਿਸ ਦੇ ਵਿੱਚ ਸੀਟਾਂ ਹੀ ਨਹੀਂ ਹੈ। ਹੁਣ ਤੁਸੀਂ ਇਹ ਦੇਖੋ, ਜੇ ਕੈਰੀਅਰ ਵਾਈਜ਼ ਆਪਾਂ ਦੇਖੀਏ, ਹਮੇਸ਼ਾ IT ਦਾ ਬੱਚਾ, ਇੰਜੀਨੀਅਰਿੰਗ ਦਾ ਬੱਚਾ, ਹੈਲਥ ਦਾ ਬੱਚਾ,
ਇਹਨਾਂ ਦੇ ਵਿੱਚ ਕਦੀ ਜਿਹੜੀ ਹੈ ਜੋਬਸ ਦੀ ਕਦੀ ਕੋਈ ਕਮੀ ਨਹੀਂ ਰਹਿ ਸਕਦੀ। ਇੱਕ ਸਟੂਡੈਂਟ ਹੈ ਦਮਨ ਮੇਰਾ, ਮੋਹਾ ਕਾਲਜ ਭੇਜਿਆ ਸੀ ਕੁਛ ਟਾਈਮ ਪਹਿਲੇ, ਕੱਲ੍ਹ ਹੀ ਫੋਨ ਆਇਆ ਕਿਸੇ ਰੈਲੇਟਿਵ ਵਾਸਤੇ, ਕਹਿੰਦਾ ਮੈਡਮ ਤੁਹਾਡੇ ਬਲੈਸਿੰਗ ਨਾਲ ਆਈ ਐਮ ਵੈਲ ਸੈਟਲਡ, ਆਈ ਐਮ ਅਰਨਿੰਗ ਵੈਰੀ ਗੁੱਡ, ਉਸੇ ਏਰੀਆ ਦੇ ਵਿੱਚ ਮੇਰੇ ਭਾਂਜੇ ਨੂੰ ਤੁਸੀਂ ਭੇਜ ਦਿਉ। ਜਿਹੜਾ ਸਟੂਡੈਂਟ ਉੱਥੇ ਗਿਆ, ਜਿਹੜਾ ਬਿਲਕੁਲ ਟੋਰੰਟੋ ਦੇ ਵਿੱਚ ਗਿਆ, ਭੀੜ ਹੋ ਗਈ, ਕੰਮ ਨਹੀਂ ਮਿਲ ਰਿਹਾ, ਵੀ ਆਰ ਨਾਟ ਲੁਕਿੰਗ ਫੋਰ ਦਾ ਡੇਲੀ ਬੇਸਿਸ, ਬਟ ਵੀ ਆਰ ਲੁਕਿੰਗ ਦੈਟਸ ਅ ਸਕਿੱਲ ਪ੍ਰੋਗਰਾਮ। ਤੁਹਾਨੂੰ ਨਾ ਸਕਿੱਲ ਪ੍ਰੋਗਰਾਮ ਆਉਣੇ ਚਾਹੀਦੇ ਹੈ, ਕਾਇੰਡ ਆਫ ਛੋਟੇ ਛੋਟੇ ਪ੍ਰੋਗਰਾਮਸ ਕਰੋ ਇੱਥੋਂ ਜਾਣ ਤੋਂ ਪਹਿਲਾਂ। ਜੇ ਤੁਸੀਂ ਸਾਈਬਰ ਸਿਕਿਉਰਿਟੀ ਕਰ ਰਹੇ ਹੋ ਤਾਂ ਸਾਈਬਰ ਸਿਕਿਉਰਿਟੀ ਦਾ ਕੋਈ ਛੋਟਾ ਮਹੀਨੇ ਦੋ ਮਹੀਨੇ ਦਾ ਇੱਥੇ ਡਿਪਲੋਮਾ ਕਰ ਲਓ, ਕਿ 4-6 ਮਹੀਨੇ ਉੱਥੇ ਪ੍ਰੋਗਰਾਮ ਕਰਕੇ ਯੂ ਕੈਨ ਬੀ ਇੰਪਲਾਇਡ ਸਮਵੇਅਰ। ਵੈਬ ਡਿਜ਼ਾਈਨਿੰਗ ਦਾ ਛੋਟਾ ਮੋਟਾ ਪ੍ਰੋਗਰਾਮ ਕਰ ਲਓ, ਨਰਸਿੰਗ ਤੋਂ ਰਿਲੇਟਡ ਕੋਈ ਹੈਲਥ ਕੇਅਰ ਦੇ ਛੋਟੇ ਮੋਟੇ ਪ੍ਰੋਗਰਾਮ ਕਰ ਲਓ, ਟੂਰਿਜ਼ਮ ਤੋਂ ਰਿਲੇਟਡ ਇੱਥੇ ਕਿਸੇ ਕੈਫੇ ਵਗੈਰਾ 'ਚ ਅਨਪੇਡ ਜੋਬ ਕਰ ਲਓ ਤੁਸੀਂ, ਤੁਹਾਨੂੰ ਸਕਿੱਲਸ ਆ ਜਾਣਗੇ। ਤੁਹਾਡੀ ਸਪੀਕਿੰਗ ਅੱਛੀ ਹੋਣੀ ਚਾਹੀਦੀ ਹੈ, ਯੂਅਰ ਕੌਮ ਸਕਿੱਲ ਸ਼ੁੱਡ ਬੀ ਵੈਰੀ ਗੁੱਡ। ਇਹ ਨਹੀਂ ਕਿ ਤੁਹਾਡਾ ਆਇਲਟਸ ਦਾ ਹੋ ਗਿਆ ਅਤੇ ਤੁਸੀਂ ਜਿਹੜਾ ਇੰਗਲਿਸ਼ 'ਚ ਪਰਫੈਕਟ ਹੋ ਗਏ, ਆਇਲਟਸ ਹੋ ਗਿਆ, ਬਟ ਮੈਂ ਦੇਖਿਆ ਬੱਚੇ ਜਿਹੜੇ ਸਪੀਕਿੰਗ 'ਚ ਫਿਰ ਵੀ ਡਰਦੇ ਆ। ਛੋਟਾ ਜਿਹਾ ਪਰਸਨੈਲਿਟੀ ਡਿਵੈਲਪਮੈਂਟ ਦਾ ਕੋਰਸ ਕਰੋ, ਕੰਪਿਊਟਰ ਦੇ ਵਿੱਚ ਤੁਸੀਂ ਆਪਣੀ ਐਫੀਸ਼ੀਐਂਸੀ ਵਧਾਓ ਅਤੇ ਤੁਹਾਨੂੰ ਕਦੀ ਕੋਈ ਜੋਬ ਦੀ ਪ੍ਰੋਬਲਮ ਨਹੀਂ ਹੋ ਸਕਦੀ ਹੈ। ਬਾਕੀ ਜਿਹੜੇ ਮੈਂ ਕੋਰਸਿਸ ਦੱਸਿਆ, ਇਹਨਾਂ ਕੋਰਸਿਸ ਦੇ ਵਿੱਚ ਸੈਟਲਮੈਂਟ ਵੀ ਅੱਛੀ ਹੈ, ਜੋਬ ਵੀ ਬਹੁਤ ਅੱਛਾ, ਔਰ ਕਾਫੀ ਸਾਰੇ ਸਟੂਡੈਂਟਸ ਦੀ ਇਨਕੁਆਇਰੀ ਆਉਂਦੀ। ਹੁਣ ਤਾਂ ਓਵਰਆਲ 6 ਬੈਂਡ ਹੈ ਆਇਲਟਸ ਦਾ, ਨੋਟ ਲੈਸ ਦੈਨ ਦਾ ਕੋਈ ਚੱਕਰ ਨਹੀਂ ਹੈ, ਹੈ ਨਾ। SDS 'ਚ ਜਿਹੜਾ ਤੁਸੀਂ ਕੋਈ ਵੀ ਬੱਚਾ, ਪਹਿਲੇ 2 'ਚ 5.5 ਆ ਗਏ, 1 'ਚ 5.5 ਆ ਗਿਆ, ਰਿਜੈਕਸ਼ਨ ਦਾ ਕਾਰਨ ਬਣਦਾ ਸੀਗਾ, ਉਹ ਤਾਂ ਇੱਕ ਬਹੁਤ ਈਜ਼ੀ ਸਿਸਟਮ ਤੁਹਾਡੇ ਵਾਸਤੇ ਬਣ ਗਿਆ। ਬਟ PTE ਜਿਹੜੇ ਬੱਚੇ ਕਰਦੇ ਆ ਜਾਂ TOEFL ਕਰਦੇ ਆ, ਉਹਨਾਂ ਦਾ ਸਕੋਰ ਅੱਛਾ ਦੇਖ ਰਹੇ ਆ। PTE 60 ਓਵਰਆਲ, ਉਹਦੇ ਵਿੱਚ ਵੀਜ਼ਾ ਸਕਸੈਸ ਰੇਟ ਬਹੁਤ ਜ਼ਿਆਦਾ, ਨੋਟ ਲੈਸ ਦੈਨ ਦਾ ਕੋਈ ਚੱਕਰ ਨਹੀਂ। ਅਤੇ ਇਸ ਕਰਕੇ ਤੁਸੀਂ ਉਹੀ ਚੀਜ਼ਾਂ ਕਰੋ ਜਿਹੜੀ ਕਿ ਹਾਈ ਕਮਿਸ਼ਨ ਵੱਲ ਗਾਈਡਡ ਹੈ। 6 ਬੈਂਡ ਆਇਲਟਸ, PTE 60, ਦੈਟਸ ਗਾਈਡਡ। ਐਂਡ ਹੁਣ ਜਿਹੜਾ ਆਉਣ ਵਾਲੇ ਟਾਈਮ 'ਚ ਕੁਛ ਕੋਲੇਜਿਸ ਨੂੰ ਲੈ ਕੇ, ਉਹਦੇ ਵਿੱਚ ਕੁਛ ਪ੍ਰਾਈਵੇਟ ਵੀ ਆ ਸਕਦੇ ਆ, ਕੁਝ ਗਵਰਨਮੈਂਟ ਵੀ ਆ ਸਕਦੇ ਆ। ਜਿਹੜੀ ਸਕਿੱਲਸ ਕੈਨੇਡਾ ਦੇ ਵਿੱਚ ਜ਼ਿਆਦਾ ਰਿਕੁਆਇਰਡ ਹੈ, ਉਹ ਕੋਰਸਿਸ ਔਰ ਕੁਛ ਕੋਲੇਜਿਸ ਨੂੰ ਲੈ ਕੇ ਉਹਨਾਂ ਦੇ ਵਿੱਚ ਵੀਜ਼ਾ ਪ੍ਰਾਇਓਰਿਟੀ ਆਏਗੀ। ਤੁਸੀਂ ਦੇਖਣਾ ਆਉਣ ਵਾਲੇ ਟਾਈਮ 'ਚ ਬਹੁਤ ਚੇਂਜਿਸ ਹੋਣਗੇ। ਜਿਹੜੇ ਮੈਂ ਅੱਜ ਕਹਿ ਰਹੀ ਹਾਂ ਨਾ, ਤੁਸੀਂ ਅਪਲਾਈ ਕਰ ਲਓ, ਨੈਕਸਟ ਟਾਈਮ ਤੁਸੀਂ ਵੀਜ਼ਾ ਮੰਗੋਗੇ ਤੁਹਾਨੂੰ ਮਿਲੇਗਾ ਨਹੀਂ, ਦੈਨ ਯੂ ਆਰ ਗੋਇੰਗ ਟੂ ਲੂਜ਼ ਯੂਰ ਟਾਈਮ। ਅੱਜ ਦੇ ਦਿਨ ਬੜਾ ਸਖਾਲਾ, ਉਹਦੇ ਬਾਅਦ ਇਹ ਚੇਂਜਿਸ ਕਰਨਗੇ, ਦੈਨ ਇਟ ਵਿਲ ਬੀ ਡਿਫੀਕਲਟ ਫੋਰ ਦਾ ਸਟੂਡੈਂਟਸ। ਜੀ ਬਿਲਕੁਲ, ਸੋ ਸਟੂਡੈਂਟਸ ਲਈ ਕਦੇ ਵੀ ਕੋਈ ਡਿਫੀਕਲਟ ਸਥਿਤੀ ਨਾ ਬਣੇ, ਇਸ ਲਈ ਟਾਈਮਲੀ ਜੋ ਹੈ ਮੈਮ ਇਹਨਾਂ ਵੀਡੀਓਜ਼ ਦੇ ਜ਼ਰੀਏ ਤੁਹਾਨੂੰ ਅਵੇਅਰ ਵੀ ਕਰਦੇ ਰਹਿੰਦੇ ਨੇ, ਸਹੀ ਆਪਸ਼ਨਸ ਬਾਰੇ ਵੀ ਗਾਈਡ ਕਰਦੇ ਰਹਿੰਦੇ ਨੇ। ਸੋ ਸਟੂਡੈਂਟਸ, ਜਦੋਂ ਤੁਸੀਂ ਸਪਨਾ ਸਜਾਉਂਦੇ ਹੋ ਕਿ ਸਟੱਡੀ ਵੀਜ਼ਾ 'ਤੇ ਅਸੀਂ ਕੈਨੇਡਾ ਜਾਣਾ ਜਾਂ ਕਿਸੇ ਵੀ ਕੰਟਰੀ ਜਾਣਾ, ਤਾਂ ਨਾਲ ਦੀ ਨਾਲ ਆਪਣੇ ਆਪ ਨੂੰ ਹਾਰਡਵਰਕ ਲਈ ਵੀ ਜ਼ਰੂਰ ਮਨਾ ਲਿਆ ਕਰੋ, ਤਾਂ ਕਿ ਸਟੂਡੈਂਟ ਨੂੰ ਇਹ ਨਾ ਲੱਗੇ ਕਿ ਬਸ ਇੱਕ ਵਾਰੀ ਵੀਜ਼ਾ ਲੱਗ ਜਾਏ ਸਾਡਾ। ਸੋ ਸਿਰਫ ਵੀਜ਼ਾ ਲੱਗਣਾ ਤੁਹਾਡੀ ਮੰਜ਼ਿਲ ਨਹੀਂ ਹੈ, ਉੱਥੇ ਸਹੀ ਕੋਰਸ ਦੇ ਨਾਲ ਅੱਗੇ ਵੱਧ ਕੇ ਆਪਣੀ ਪੜ੍ਹਾਈ ਚੰਗੇ ਢੰਗ ਨਾਲ ਕੰਪਲੀਟ ਕਰਕੇ ਚੰਗੀ ਜੋਬ ਲੈਣਾ ਹੀ ਤੁਹਾਡਾ ਜੋ ਹੈ ਇੱਕ ਮੰਜ਼ਿਲ ਹੋਣੀ ਚਾਹੀਦੀ ਹੈ। ਸੋ ਚੰਗੀ ਜੋਬ ਦੇ ਲਈ, ਚੰਗੀ ਸੈਲਰੀਜ਼ ਲਈ, ਚੰਗੇ ਕੋਰਸਿਸ ਬਹੁਤ ਜ਼ਰੂਰੀ ਹੁੰਦੇ ਆ, ਤੁਸੀਂ ਉਹਨਾਂ ਨੂੰ ਆਪਣੀ ਆਪਸ਼ਨ ਦੇ ਵਿੱਚ ਲਓ। ਸੋ ਹੋਰ ਵੀ ਕੋਈ ਸਵਾਲ ਹੋਣ ਤੁਹਾਡੇ ਕੈਨੇਡਾ ਸਟੱਡੀ ਵੀਜ਼ਾ ਨੂੰ ਲੈ ਕੇ, ਸੋ ਮੈਮ ਲਾਸਟ ਵੀ ਛੋਟਾ ਜਿਹਾ ਸਵਾਲ ਇੱਕ ਜ਼ਰੂਰ ਕਰੂੰਗੀ, ਇਨਟੇਕ ਨੂੰ ਲੈ ਕੇ ਵੀ। ਹੁਣ ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਨੇ, ਕਿਹੜੇ ਇਨਟੇਕ ਲਈ ਹੀ ਅਪਲਾਈ ਕਰਨੀ ਆ, ਤਿਆਰੀ ਕਰਨ? ਵੀ ਡੂ ਹੈਵ ਮੇ ਇਨਟੇਕ ਫੋਰ ਫਿਊ ਕੋਲੇਜਿਸ, ਕੁਛ ਕੋਲੇਜਿਸ ਵਾਸਤੇ ਮੇ ਇਨਟੇਕ ਹੈ, ਬਾਕੀਆਂ ਵਾਸਤੇ ਸੈਪਟੈਂਬਰ ਇਨਟੇਕ ਹੈ। ਬਟ ਕੁਛ ਕੋਲੇਜਿਸ ਹੈ ਜਿਹੜੇ ਆਲਦੋ ਪ੍ਰਾਈਵੇਟ ਕਹਿੰਦੇ ਆ, ਬਟ ਉਹਨਾਂ ਦੇ ਵਿੱਚ ਪੋਸਟ ਸਟੱਡੀ ਵਰਕ ਪਰਮਿਟ ਵੀ ਹੈ, ਔਰ ਉਹਨਾਂ ਦੇ ਵਿੱਚ ਮਾਰਚ ਇਨਟੇਕ ਮਿਲ ਜਾਏਗਾ, ਬਿਕੋਜ਼ ਮੇਨ 'ਤੇ ਜਿਹੜਾ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਚਾਹੀਦਾ, ਅਤੇ ਉਹ ਤੁਸੀਂ ਲੈ ਸਕਦੇ। ਚਲੋ ਠੀਕ ਹੈ, ਸੋ ਸਟੂਡੈਂਟਸ ਜਿਹੜੇ ਹੈ ਮੇਨ ਟੇਕ ਨੂੰ ਲੈ ਕੇ ਔਰ ਸਹੀ ਆਪਸ਼ਨਸ ਬਾਰੇ ਸਵਾਲ ਕਰ ਸਕਦੇ ਨੇ, ਇਸ ਨੰਬਰ ਦੇ ਉੱਪਰ ਕਾਲ ਕਰਕੇ ਨੈਵੀਗੇਟਰਸ ਓਵਰਸੀਜ਼ ਦੀ ਟੀਮ ਦੇ ਨਾਲ ਜੁੜ ਸਕਦੇ ਹੋ। ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ ਥੈਂਕਸ ਮੈਮ, ਇਹ ਸਾਰੀ ਜਾਣਕਾਰੀ ਤੁਸੀਂ ਅੱਜ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ, ਜੋ ਉਹਨਾਂ ਦੇ ਫਿਊਚਰ ਲਈ ਬਹੁਤ ਹੀ ਫਾਇਦੇਮੰਦ ਇਨਫੋਰਮੇਸ਼ਨ ਹੈ। ਸੋ ਅੱਗੋਂ ਵੀ ਇਸੇ ਤਰੀਕੇ ਨਾਲ ਅਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਫਿਲਹਾਲ ਹੀ ਸਾਨੂੰ ਦਿਓ ਜੀ ਇਜਾਜ਼ਤ, ਥੈਂਕ ਯੂ ਸੋ ਮਚ। ਥੈਂਕ ਯੂ।